सत श्री अकाल। एतिमान चैनल देख रहे सारे दर्शकों का मैं राधिका शर्मा करती हाँ निघा स्वागत। भाई जैता जी चैरिटेबल ट्रस्ट और शहीद भगत सिंह चैरिटेबल ट्रस्ट वालों नगर खेड़ा धर्मशाला कुराली विखे 6 लड़कियों के समूहिक विआह करवाए गए। संत बाबा अमर सिंह जी पटियाला वाले जो कि कई दहाकों तो लोड़वंद परिवारों की मदद करते हैं विआह करवाते हैं। विशेष तौर पर अज सरदार ज्ञान सिंह जी भंबरा लैके इन्होंने विआह वाले जोड़ियों आशीर्वाद देने पहुंचे। इस मौके वख-वख सियासी पार्टियां दे आगू विआह वाले जोड़ियां नूं आशीर्वाद देण लई पहुंचे। संत बाबा अमर सिंह जी पटियाला वाले ने भी अपने विचार संगतां नाल सांझे कीते। जिन्हां दी कृपा ते सरकार ये पुराणी शहर के भाई जैता जी ट्रस्ट भाई अब्दुल्ला जी ढाडी सभा ट्रस्ट है जो बनिया उन्होंने वालों जो अज इस जगह दे 6 बच्चियों के आनंद कार्ज सपोर्ट किए गए गुरु ग्रंथ साहिब महाराज की हजूरी के मैं सारिया लख लख बधाई देना और इतने के सारे ही प्रबंधकों का कोटान कोटान धन्यवाद। मैं अगे वास्ते भी बेनती करता कि वह तो वह पूरा ये जथेबंदियों का सहयोग देकर वधिया होर भी ढंग के नाल इन्हों प्रोग्रामा इन्हों कार्यों को संपूर्ण करिए और जो सभावां बहुत चल रही ने कुछ जो कोरोना की महामारी चल रही है उस भी आप जो प्रशासन के हुक्म ने उन्होंने भी मुख रख के ये कार्य कर रहे हैं। बाकी मैं बेनती करता जिथे भी कोई ऐसा कार्य हो रहा करे सभावां का किसी गरीब को दवाई लेके दे देनी सब नालों बड़ा पुन्न है। किसी गरीब लोड़वंद परिवार की बच्ची के नंद कार्य करवा देने बहुत बड़ा एक कार्य है। किसी गरीब लोड़वंद घर बना के दे देना बहुत बड़ा कार्य है। भुखे को किसी को लंगर छका देना बहुत बड़ी सेवा होती है। यह जे कार्य करिया करो गुरमुख प्यारे दस ने भी गुरु ग्रंथ साहिब जी का वो आसरा लेके सन 1991 तो 92 तो श्री हेमकुंड साहिब की सड़क तो हेमकुंड साहिब के लंगर की सेवा नाल हजूर साहब के विच बिकर की सेवा सचखंड श्री हजूर साहब के विच दशहरे के 4 दिन लंगर की सेवा और पंजाब के भी हर कोने कोने के उपर गुरमुख प्यारे जिथे लोड़वंद सी उन्होंने लंगर की सेवा ते नाल गरीब बच्चिया दी शादियां हुण तक 1306 लड़कियां दी अज दे दिन तक इस कमेटी वालों गुरमुख प्यारे आनंद कार्जा की रस्म संपूर्ण हो चुकी है। और नेड़े बठिंडे के कोले थोड़े दिनों तक के 40 लड़कियां की शादी हो रही है। गुरदासपुर के भी 70 लड़कियां दी मैं शादियां करवाई एक साल के गुरु साहब की कृपा के नाल संगतां दे सहयोग के नाल और पाकिस्तान के भी ननकाणा साहब पंजा साहब के लाहौर की कार सेवा जो कि संगतां ने दास की झोली के पाई तो उत्थे भी लंगर की सेवा बिस्तर की सेवा के पखिया की सेवा कही है गुरु प्यार और इतने फिर दोबारा फरवरी के महीने के 11 लड़कियों के फिर मत कार्य करवाए जा रहे हैं। वह चढ़ के सहयोग दियो मैं भी वह तो वह सहयोग देवगा जो जिन्ना भी हो सकिया वह तो वह ये भी गुरमुख प्यारे धियां अपन ने अपन समझ के सेवा करनी है। इस करके सारे सहयोग दियो मैं फिर सारे का ही धन्यवाद जो इतने आए ने उन्होंने सारे का धन्यवाद परिवारों का सारे का धन्यवाद और इतनी कमेटी को मैं सारे लख लख बधाई देना और परिवारों को भी लख लख।
ਹੱਥ ਵਧਾਈ ਦਿੰਦਾ। ਮੇਰੇ ਨਾਲ ਵੀਰ ਜੀ ਚੈਨਲਾਂ ਵਾਲੇ ਆਏ ਨੇ, ਚੈਨਲਾਂ ਵਾਲੇ ਤਾਂ ਬਹੁਤ ਆਉਂਦੇ ਨੇ, ਮੇਰੇ ਰੋਜ਼ ਦੇ ਪ੍ਰੋਗਰਾਮ ਚੱਲਦੇ ਰਹਿੰਦੇ ਨੇ, ਕਥਾ ਦੇ ਕੀਰਤਨ ਦੇ ਸਵਾਲਾਂ ਦੇ ਬੜਾ ਸਾਥ ਦੇ ਰਹੇ ਨੇ। ਮੈਂ ਇਹਨਾਂ ਦਾ ਵੀ ਇੱਥੇ ਆਇਆਂ ਦਾ ਧੰਨਵਾਦ ਕਰਦਾ ਜੀ, ਆਇਆਂ ਤੱਕਦਾ ਸਰਦਾਰ ਸਾਡੇ ਭਾਈ ਰਣਜੀਤ ਸਿੰਘ ਜੀ, ਜਿਨ੍ਹਾਂ ਨੇ ਮੈਨੂੰ ਵੀ ਪਟਿਆਲੇ ਜ਼ਿਲ੍ਹੇ ਦੇ ਗੁਰਮੁਖ ਪਿਆਰੇ ਹੋ ਔਰ ਹੁਣ ਇਹ ਜਾਣਦੇ ਮੈਂ ਤਾਂ ਇੱਕ ਸੇਵਾਦਾਰ ਵੀ ਨਹੀਂ ਬਣ ਸਕਿਆ ਤੇ ਗੁਰਮੁਖ ਪਿਆਰੇ ਮੈਂ ਤਾਂ ਜੋ ਸੇਵਾਵਾਂ ਸੰਗਤਾਂ ਡਿਊਟੀ ਲਾਉਂਦੀਆਂ ਨੇ ਮੈਂ ਉਹ ਕਰ ਰਿਹਾ। ਇਹ ਸਾਰੀ ਸੇਵਾਵਾਂ ਗੁਰੂ ਗ੍ਰੰਥ ਸਾਹਿਬ ਦੀ ਕਿਰਪਾ ਦੇ ਨਾਲ ਤੇ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਕੀਤੀਆਂ ਜਾਂਦੀਆਂ। ਵੱਧ ਚੜ ਕੇ ਸਹਿਯੋਗ ਦਿਆ ਕਰੋ, ਮੈਂ ਸਾਰਿਆਂ ਦਾ ਫਿਰ ਧੰਨਵਾਦ ਆ। ਸਾਡੇ ਨਾਲ ਸਰਦਾਰ ਗਿਆਨ ਸਿੰਘ ਜੀ ਭਾਪਰਾ ਜੀ, ਮੋਹਾਲੀ ਮੋਟਰ ਵਾਲੇ ਭਾਪਰਾ ਮੋਟਰ ਵਾਲੇ, ਜਿਨ੍ਹਾਂ ਦੀਆਂ ਦੋ ਏਜੰਸੀਆਂ ਨੇ ਕਾਰਾਂ ਦੀਆਂ ਗੱਡੀਆਂ ਦੀਆਂ, ਮੇਰੇ ਨਾਲ ਅੱਜ ਤੋਂ ਜੀ ਮੇਰੇ ਨਾਲ 30 ਸਾਲਾਂ ਤੋਂ ਸੁਭਾਵਾਂ ਨਵਾਉਂਦੇ ਆ ਰਹੇ ਨੇ। ਮੈਨੂੰ ਤਾਂ ਇੱਕੋ ਗੱਲ ਕਹਿ ਦਿੰਦੇ ਨੇ, ਕਹਿੰਦੇ ਜੀ ਤੁਸੀਂ ਬੈਠ ਜਾਓ, ਕਰਤਾ ਸੀ ਆਪੇ ਦੇ ਨਾਲ ਗੁਰੂ ਦੀ ਕਿਰਪਾ ਦੇ ਨਾਲ। ਇਹ ਗੁਰਮੁਖ ਪਿਆਰ ਮੇਰੇ ਨਾਲ ਪੂਰਾ ਪੂਰਾ ਸਾਥ ਦੇ ਰਹੇ ਹਨ, ਇੱਥੇ ਪਹੁੰਚੇ ਨੇ ਮੇਰੇ ਵੱਲੋਂ ਵੀ ਔਰ ਇੱਥੇ ਦੇ ਸਾਰੀਆਂ ਇਹ ਜਥੇਬੰਦੀਆਂ ਵੱਲੋਂ ਧੰਨਵਾਦ ਜੀ ਆਇਆਂ ਨੂੰ ਗੁਰਮੁਖ ਪਿਆਰਿਓ। ਔਰ ਫਾਤਰੀ ਦੇ ਵਿੱਚ ਗੁਰਮੁਖ ਪਿਆਰਿਓ 11 ਲੜਕੀਆਂ ਦੇ ਵਿਆਹ ਦੇ ਆਨੰਦ ਕਾਰਜ ਕੀਤੇ ਜਾ ਰਹੇ ਨੇ। ਇੱਥੇ ਵੱਧ ਚੜ ਕੇ ਸਹਿਯੋਗ ਦਿਓ, ਜਿਹੜੇ ਪਰਿਵਾਰ ਲੋੜਵੰਦ ਨੇ ਉਹਨਾਂ ਨੂੰ ਸੁਨੇਹੇ ਆਪਣੇ ਆਪਣੇ ਪਿੰਡਾਂ ਦੇ ਵਿੱਚ ਜਾ ਕੇ ਜ਼ਰੂਰ ਸੁਨੇਹਾ ਦੇ ਦੇਣਾ ਤੇ ਵੱਧ ਤੋਂ ਵੱਧ ਪੂਰਾ ਸਹਿਯੋਗ ਵੀ ਦਿਓ। 10 ਵੱਲੋਂ ਵੀ ਗੁਰੂ ਗ੍ਰੰਥ ਸਾਹਿਬ ਦੀ ਕਿਰਪਾ ਦੇ ਨਾਲ ਪੂਰਾ ਪੂਰਾ ਸਹਿਯੋਗ ਹੋਵੇਗਾ। ਇੰਨਾ ਕੁਛ ਕਹਿੰਦਾ ਖੇਮਾ ਦੇ ਚਾਰ ਚ ਬੁਲਾਈਏ, ਵੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਵਿੱਚ ਦੇ ਦਿਓ। ਤੇ ਮੈਂ ਇੱਕ ਬੇਨਤੀ ਜ਼ਰੂਰ ਕਰ ਦੇਵਾਂ, ਮਹਾਮਾਰੀ ਦਾ ਪੂਰਾ ਦੌਰ ਚੱਲ ਰਿਹਾ, ਜਿਹੜੇ ਪਰਿਵਾਰ ਨੂੰ ਲੰਗਰ ਦੀ ਲੋੜ ਹੋਵੇ ਨਾ, ਲੰਗਰ ਦੀ ਘਰ ਦੇ ਵਿੱਚ ਆਟਾ ਦਾਲਾਂ ਕੁਛ ਨਹੀਂ, ਉਹ ਮੇਰੇ ਤੱਕ ਸੁਨੇਹਾ ਜ਼ਰੂਰ ਪਹੁੰਚਾ ਦਿਓ, ਜਾਂ ਬਾਬਾ ਜੀ ਉਹਨਾਂ ਕੋਲ ਸੁਨੇਹਾ ਪਹੁੰਚਾ ਦਿਓ। ਜੇ ਦੂਰ ਨਹੀਂ ਆ ਸਕਦੇ, ਸਾਡਾ ਕਾਊਂਟ ਨੰਬਰ ਆਪਣਾ ਸੈਂਡ ਕਰ ਦਿਓ, ਅਸੀਂ ਕਾਊਂਟ ਦੇ ਰਾਹੀਂ ਉਹਨਾਂ ਨੂੰ ਮਾਇਆ ਭੇਜ ਦੇਵਾਂਗੇ, ਜਿਵੇਂ ਅੱਗੇ ਭੇਜਦੇ ਆ ਰਹੇ ਹਾਂ। ਇਹ ਬੇਨਤੀ ਨੂੰ ਪ੍ਰਵਾਨ ਕਰਿਓ। ਗੁਰਮੁਖ ਪਿਆਰੇ ਪਰਿਵਾਰ ਦਾ ਸਾਰਾ ਗੁਰੂ ਗ੍ਰੰਥ ਸਾਹਿਬ ਹੈ, ਜੇ ਗੁਰੂ ਦੀ ਕਿਰਪਾ ਹੁੰਦੀ ਹੈ ਤੇ ਤਾਂ ਸਾਰੇ ਕਾਰਜ ਆਉਂਦੇ ਨੇ, ਜੇ ਗੁਰੂ ਦੀ ਕਿਰਪਾ ਨਾ ਹੋਵੇ ਘਰ ਚ ਇੱਕ ਰਿਸ਼ਤੇਦਾਰ ਹੈ ਉਹਨੂੰ ਵੀ ਸਤਿ ਸ੍ਰੀ ਅਕਾਲ ਨਹੀਂ ਕਰਾਈ ਜਾਂਦੀ। ਇਹ ਗੁਰੂ ਦੀ ਕਿਰਪਾ ਕਿ ਉਹ 10/7/1991 ਦਾ ਸੰਗੀਤਾਂ ਦੇ ਉੱਪਰ ਚੜਿਆ ਦਿਨ ਰਾਤ, ਮੇਰਾ ਤਾਂ ਗਲਾ ਵੀ ਬੈਠ ਜਾਂਦਾ ਬੋਲਦੇ ਦਾ, ਆ ਮੇਰੇ ਨਾਲ ਜੱਦੀ ਜਾ ਕੇ ਪ੍ਰੋਗਰਾਮ ਜੀ ਨਗਤ ਲਾਉਂਦੇ ਨੇ। ਮੈਂ ਇਹਨਾਂ ਦਾ ਫਿਰ ਧੰਨਵਾਦ ਕਰਦਾ, ਭਾਈ ਹੀਰਾ ਸਿੰਘ ਜੀ ਮਾਛੀ ਵਾਲੇ ਵਾਲਿਆਂ ਦਾ, ਭਾਈ ਰਣਜੀਤ ਸਿੰਘ ਜੀ ਜੋ ਸਾਡਾ ਆਪਣਾ ਨਜ਼ਦੀਕੀ ਬਹੁਤ ਪਿਆਰਾ ਜਥਾ ਹੈ, ਆ ਪਿੱਛੇ ਗੁੱਤ ਲਾਇਆ ਸਰਦਾਰ ਬਿਕਰਮਜੀਤ ਸਿੰਘ ਜੀ ਦਾ 1 ਤਰੀਕ ਨੂੰ, ਜਿਹਦਾ ਕਿਸੇ ਵੀ ਸਰਕਾਰ ਨੇ ਗੁਰਮਤ ਪਿਆਰੇ ਸਾਥ ਨਹੀਂ ਦਿੱਤਾ। ਆ ਦਾਸ ਨੇ ਹਾਈ ਕੋਰਟਾਂ ਦੇ ਵਿੱਚ ਜਾ ਜਾ ਕੇ ਵੀ ਨਾਲ ਜਥੇਬੰਦੀਆਂ ਦੇ ਨਾਲ ਜਾ ਜਾ ਕੇ ਜੋ 1962 ਦਾ ਕੇਸ ਸੀ ਉਹ ਅੱਜ 1 ਤਰੀਕ ਨੂੰ ਗੁਰਮਤ ਪਿਆਰੇ ਖੁਦ ਦੀ ਜੋ ਸੇਵਾ ਸੀ ਸਾਡੇ ਸ਼ਹੀਦਾਂ ਨੂੰ, ਗੁਰਮਤ ਪਿਆਰਿਓ ਇਹ ਸਰਕਾਰਾਂ ਨੇ ਕੁਚਲ ਕੇ ਰੱਖਿਆ, ਦਬਾ ਕੇ ਰੱਖਿਆ, ਪਰ ਨਹੀਂ ਜੇ ਗੁਰੂ ਦੀ ਕਿਰਪਾ ਆਪਾਂ ਸਾਰੇ ਇੱਕ ਮਿੰਟ ਇਕੱਠੇ ਹੋ ਕੇ ਐਸੇ ਸ਼ਹੀਦਾਂ ਦੀਆਂ ਯਾਦਾਂ ਨੂੰ ਉੱਕੇ ਰੱਖੀਏ, ਯਾਦਾਂ ਨੂੰ ਮਨਾਉਂਦੇ ਰਿਹਾ ਕਰੀਏ ਤੇ ਨਾ ਪਰਵਾਹ ਕਰਿਆ ਕਰੋ। ਜਿਹਨਾਂ ਦੇ ਨਾਲ ਗੁਰੂ ਹੋਵੇ ਉੱਥੇ ਗੁਰਮਤ ਪਿਆਰੇ ਕਿਸੇ ਗੱਲ ਦੀ ਘਾਟ ਨਹੀਂ। ਆਓ ਫਿਰ ਸਾਰਿਆਂ ਦਾ ਧੰਨਵਾਦ, ਸਾਰਿਆਂ ਨੂੰ ਕੀ ਆਇਆ, ਸਾਰਿਆਂ ਨੂੰ ਫਿਰ ਮੈਂ ਦੋਨੋਂ ਜੋ ਪਰਿਵਾਰ ਅੱਜ ਇੱਥੇ ਸ਼ਾਦੀ ਕਰਕੇ ਗਏ ਨੇ ਉਹਨਾਂ ਨੂੰ ਮੈਂ ਸਾਰੇ ਪਰਿਵਾਰਾਂ ਨੂੰ ਫਿਰ ਲੱਖ ਲੱਖ ਵਧਾਈ। ਮੁੱਖ ਪ੍ਰਬੰਧਕ ਪਰਮਜੀਤ ਸਿੰਘ ਸ਼ੰਮਾ ਨੇ ਆਈਆਂ ਸੰਗਤਾਂ ਦਾ ਧੰਨਵਾਦ ਕੀਤਾ। ਨਵੀਆਂ ਨਵੀਆਂ ਗਤੀਵਿਧੀਆਂ ਦੇਖਣ ਲਈ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ। ਧੰਨਵਾਦ।